रगड़ा ला के शरदाई तो तुम बहुत सारिया पीतियां होनगियां, लेकिन अज जी शरदाई तुम दिखा जा रहे हो सब नालों वक्री है। तो रगड़ाई का देसी जगाड़ जरा है वो साढ़े सरदार साहब वालों लगाया गया है। तो ये एक खास तरह की शरदाई जी है इस वेल सोशल मीडिया से बड़ी पॉपुलर हो रही है। तो यह शरदाई तैयार किमें होंगी है, किमें इस मसाले पैंते हैं, तो किमें इस जगाड़ लगाया गया है। तो तुम देख सकते हो कि इतने लिखा हीरो होंडा पर उत्ते शरदाई तैयार हो रही है। तो साना सरदार साहब मौजूद ने, सत श्रीकाल जी भाजी। भाजी सब तो पहला तो तैयार की चीज़ कर रहे हो, तो यह पूरा सिस्टम किमें है? ये देखो जी सिस्टम वाली गल कोई नहीं है, ये सारे का सारा साडा देसी जिहड़ा कि गवाज गया सी, जिवें साडे बजुर्ग गवाजदे जांदे आ ना, उवें साडे देसी नुक्ते जिहड़े ओह गवाजदे जा रहे जी। ओह देसी नुक्ते जिहड़े आ सिर्फ ओह लोकां अगे असीं रखे आ, पर धन्नवाद लोकां दा जिन्हां ने इस नूं बहुत ही उपर लै के जा रहे, सानूं बहुत ज्यादा हौसला दे रहे आ। इत्थे तदार लोकां दी लगा रहिंदी आ, सानूं डर ही कि पता नहीं लोक पसंद करन, न्यू जनरेशन है पीती है नहीं पीती, पर किते ना किते छोटे हुंदे आ उहनां भी पीती सी ते ओह अज आ के साडे कोल पी के जांदे आ ते सानूं कहिंदे वी आ सानूं पुराने समें नाल जोड़दे आ। हुण तुसीं दस्सो है की इहदे विच की कुछ पाया जा रहा जी? इहदे विच वेखो वेखो जी जिवें तुहाडे सामणे बदाम पा, वेखो देसी जिहड़े आपणा दिखाओगे देसी बदाम? अच्छा भिजे हुए बदाम है, भिजे हुए बदमों का की फायदा जी? ये वेखो जी हुण जिवें आपां आ सारा समान समगरी पा ली आ, नहीं तां मैं तुहानूं हुण पा के इहदे विच सारी समगरी दिंदा, पर इहदे विच इसे तरह यह बदम पै जाने आ। ठीक है, एक दो तो पाया का कोई फायदा नहीं क्योंकि ऑलरेडी चल रहा काम, इहदे विच बदम पाए जाते हैं। की कुछ पाया जाता? खास पाई जाती है, गुलाब के फुल पाए जाते हैं, काले मगज पाए जाते हैं, कालियां मिर्चां पाई जांदियां ने, ते सौंफ पाई जाती है, सौंफ पाई जाती है, हरियां इलाचियां पाई जांदियां ने। खसखास का मेरे ख्याल मैं पहले जिक्र कर ही चुका, खसखास जिहड़ी हुंदी आ सिर नूं ताकत बहुत दिंदी है, ब्रेन नूं ताकत बहुत दिंदी है, शरीर सारे पास्यों इन्हें ताकत में गंढ देना जिन्हों कहते ना शरीर को, ये वो ताकत है। ताइयों पहलवाना की पसंदीदा ताकत यह सी, साडे गुरु महाराज के समय भी ये जो गरका घरा खेडदी है लाड़ दीआं फौजां उदो वह भी इन्हां चीज़ों का सेवन करदियां सी, ताइयों उन्हां दे शरीर भी लोहे वर्गे। तो यह तुसीं जगाड़ की लगाया क्योंकि असीं देखते हैं कि हमेशा जरा है घोटना होंदा उहनूं हत्थ दे नाल निहंग सिंह करदे नजर आते, लेकिन तुसीं यह जगाड़ लाया जरा? हाँ जी, ये जरा जगाड़ है ये तां करके लाउणा पिया, घोटना ही अज भी लाउंदे सीगे। ਆ ਦੇਖੋ ਮੁੰਡਾ ਪਿੱਛੇ ਬਿਠਾ, ਪਰ ਉਹ ਪੂਰਤੀ ਨਹੀਂ ਸੀ ਪੈਂਦੀ, ਅਸੀਂ ਛੋਟੇ ਦਾਇਰੇ 'ਚ ਸੀਗਾ। ਅੱਛਾ ਜੀ, ਪੂਰਤੀ ਨਹੀਂ ਸੀ ਪੈਂਦੀ, ਉਹ ਪੂਰਤੀ ਪਾਉਣ ਵਾਸਤੇ ਫਿਰ ਇਹ ਸੋਚਿਆ ਵੀ ਇਹਨੂੰ ਕੋਈ ਨਾ ਕੁਛ ਕਰੀਏ। ਇਹ ਕੀ ਹੈ ਜੀ, ਮੋਟਰਸਾਈਕਲ ਦਾ ਇੰਜਨ ਹੈ? ਹਾਂਜੀ ਹਾਂਜੀ। ਇਹਨੂੰ ਫਿਰ ਕਿਵੇਂ ਅਟੈਚ ਕੀਤਾ ਇਹਦੇ ਨਾਲ? ਇਹ ਅਟੈਚ ਵੇਖੋ ਜੀ ਇਸੇ ਤਰ੍ਹਾਂ ਜਿਵੇਂ ਕਹਿਣਾ ਵੀ ਆਪਾਂ ਇਹਨੂੰ ਗਾਢਾ ਤੋਪਾ ਕਰਕੇ ਇਹਨੂੰ ਤਿਆਰ ਕਰ ਲਿਆ। ਸਾਡਾ ਇੱਕ ਮੁੰਡਾ ਹੈਗਾ ਰਾਜਾ, ਬਹੁਤ ਅੱਛਾ ਵੈਲਡਰ ਹੈ, ਨਾਲ ਉਹਨੂੰ ਮੈਂ ਟੈਕਨੀਕ ਸਮਝਾਈ ਕਿਉਂਕਿ ਮੈਂ ਪਹਿਲਾਂ ਕੁਝ ਵੈਲਡਰਿੰਗ ਦੀ ਇੰਜੀਨੀਅਰਿੰਗ ਕੀਤੀ ਸੀ, ਉਹ ਸਾਨੂੰ ਦਿਮਾਗ ਦੇ ਵਿੱਚ ਕੁਛ ਰਹਿੰਦਾ ਸੀਗਾ ਤੇ ਕੁਛ ਅਸੀਂ ਹੋਰ ਟੈਕਨੀਕਾਂ ਇੱਧਰ ਉੱਧਰੋਂ ਲਈਆਂ ਤੇ ਉਹ ਆਪਣਾ ਫਿਰ ਕੇ ਇੱਧਰ ਫਿਰ ਫਿੱਟ ਕੀਤਾ। ਤੇ ਇਹ ਜਿਹੜਾ ਰਗੜਾ ਹੈ ਇੱਕ ਅੱਜ ਨਵੇਂ ਸਟਾਈਲ ਦਾ ਰਗੜਾ ਕਹਿ ਸਕਦੇ ਇਹਨੂੰ? ਹਾਂਜੀ, ਨਵੇਂ ਸਟਾਈਲ ਦਾ ਰਗੜਾ ਜੀ ਹੈ, ਨਵੇਂ ਸਟਾਈਲ ਦਾ ਬਿਲਕੁਲ ਨਹੀਂ ਕਹਿ ਸਕਦੇ ਕਿਉਂਕਿ ਪੁਰਾਣਾ, ਕਿਉਂਕਿ ਆਹ ਦੇਖੋ ਸਿਰਫ ਆਹ ਲੋਹੇ ਦਾ ਬੰਦਾ ਆ ਤੇ ਆਹ ਮਖਤਾਰ ਉਹ ਪੁਰਾਣੀ ਆ, ਨਿੰਮ ਦੀ ਆਹ ਨਿੰਮ ਦੀ ਮਖਤਾਰ ਆ, ਨਿੰਮ ਦਾ ਦਸਤਾ। ਅੱਛਾ ਡੰਡਾ, ਅੱਛਾ ਜੀ ਆਹ ਘੋਟਣਾ ਉਹ ਹੀ ਪੁਰਾਣਾ ਆ, ਇਹ ਚੋਂ ਕੱਢ ਕੇ ਦਿਖਾਓ। ਅੱਜ ਕੱਲ੍ਹ ਆਏ ਹੀ ਨਹੀਂ ਤੇ ਨਾ ਬਣਾਏ ਬਣਾਏ ਆ, ਹੈ ਕਿ ਨਾ ਘੋਟ? ਬਿਲਕੁਲ ਬਿਲਕੁਲ ਬਿਲਕੁਲ, ਇਹ ਜਿਹੜੇ ਸਾਡੇ ਕੁੰਡੇ ਡੰਡੇ ਪੁਰਾਣੇ ਹੀ ਆ। ਕਿਉਂ ਜੀ, ਆ ਬਜ਼ੁਰਗ ਵੀ ਬੈਠੇ ਇਹਨਾਂ ਨੂੰ ਪੁੱਛ ਲਓ ਇਹ ਕਿੱਦਾਂ ਚੱਲਦੇ ਸੀਗੇ, ਇਹ ਸਿਰਫ ਲੋਹੇ ਦਾ ਬੰਦਾ ਪਾਇਆ ਵੀ ਅੱਜ ਕੱਲ੍ਹ ਵਾਲਾ ਬੰਦਾ ਥੱਕ ਜਾਂਦਾ ਇਸ ਕਰਕੇ ਲੋਹੇ ਪਾਇਆ ਵੀ ਤੇਰਾ ਕੰਮ ਸਾਰਾ ਦਿਨ ਚੱਲਦਾ ਰਹਿੰਦਾ। ਤੇ ਇਹ ਕਿੰਨੀ ਦੇਰ ਤੁਸੀਂ ਇਹਨੂੰ ਮੈਸ਼ ਕਰਦੇ ਹੋ? ਇਹਨੂੰ ਘੱਟ ਤੋਂ ਘੱਟ 20 ਤੋਂ 25 ਮਿੰਟ ਅਸੀਂ ਪਾਉਂਦੇ ਹਾਂ ਕਿਉਂਕਿ ਸਮੱਗਰੀ ਸਾਡੀ ਇਹਦੇ ਵਿੱਚ ਵਧੇਰੇ ਹੁੰਦੀ ਆ, ਇਸ ਕਰਕੇ ਅਸੀਂ ਘੱਟ ਤੋਂ ਘੱਟ 25 ਤੋਂ 20 ਮਿੰਟ ਹੀ ਲੈਂਦੇ ਹਾਂ। ਇੱਕ ਹੋਰ ਤੁਹਾਡੀ ਗੱਲ ਸੁਣੀ ਹੈ ਕਿ ਤੁਸੀਂ ਬਰਫ਼ ਵੀ ਨਹੀਂ ਪਾਉਂਦੇ? ਹਾਂਜੀ ਹਾਂਜੀ, ਉਹ ਵੀ ਸਾਡੀ ਬਹੁਤ ਦਿਖਾਓਗੇ ਤੁਸੀਂ? ਆਹ ਦੇਖੋ, अक्सर तुसी वेख्या होएगा कि शरदाई दे विच बर्फ़ पा के जरा है दिता जाता है, लेकिन इत्थे इन्हां दी एक खूबसूरत चीज़ है कि किसी तरह की बर्फ़ नहीं पाते। भाजी किवें करदे हो फिर सिस्टम सारा? देखो जी, जिहड़ी बर्फ़ हुंदी आ ना उहदी तस्वीर जिहड़ी आ ਠੰਡਾ ਪੂਰਾ ਕਰਦਾ। ਹਾਂਜੀ, ਤੇ ਗਲਾਸ ਪੂਰਾ ਠੰਡਾ ਜੀ? ਗਲਾਸ ਪੂਰਾ ਠੰਡਾ ਜੀ। ਆ ਤੁਹਾਨੂੰ ਹੁਣ ਪਿਆਗ ਵੇਖਣੇ ਕਿਧਰ ਠੰਡ ਪੈਂਦੀ ਹੈ ਕਿ ਨਹੀਂ ਪੈਂਦੀ। ਅੱਛਾ, ਇਹ ਹੁਣ ਸਰਦਾਈ ਪੂਰੀ ਤਿਆਰ ਹੈ ਜੀ? ਸਰਦਾਈ ਪੂਰੀ ਤਿਆਰ ਹੈ ਜੀ। ਤਾਂ ਇਹਨੂੰ ਤੁਸੀਂ ਵੀ ਵੇਚਦੇ ਹੋ? ਵੇਚਦੇ ਹਾਂ। ਤਾਂ ਇਹ ਭਾਜੀ ਫਾਇਦੇ ਕੀ ਕੀ? ਆਪਾਂ ਹੁਣ ਫਾਇਦਿਆਂ ਦੀ ਥੋੜ੍ਹੀ ਗੱਲ ਕਰ ਲਈਏ ਕਿਉਂਕਿ ਦੇਖਿਆ ਕਿ ਬਹੁਤ ਸਾਰਾ ਤੁਸੀਂ
ਸਾਡੇ ਅੱਜ ਕੱਲ੍ਹ ਤਾਂ ਲੋਕ ਪੀਜ਼ੇ ਬਰਗਰ ਕੋਲਡ ਡਰਿੰਕਾਂ ਤੱਕ ਸੀਮਿਤ ਰਹਿ ਜਾਂਦੇ ਆ, ਪਰ ਤੁਸੀਂ ਅੱਜ ਇੱਕ ਨਵੀਂ ਚੀਜ਼ ਪੁਰਾਣੀ ਚੀਜ਼ ਦਿੱਤੀ ਹੈ ਔਰ ਇਹਦੇ ਵਾਸਤੇ ਧੰਨਵਾਦ ਹੈ ਤੁਹਾਡਾ। ਅਤੇ ਇਹਨਾਂ ਦੇ ਫਾਇਦੇ ਕੀ ਹੈ ਇਹਦੇ ਸ਼ਰਦਾਈ ਦੇ? ਮੇਰੀ ਗੁਜ਼ਾਰਿਸ਼ ਤੁਹਾਡੇ ਜ਼ਰੀਏ ਆਮ ਲੋਕਾਂ ਨੂੰ ਵੀ, ਜਿਵੇਂ ਆਪਣੇ ਬੱਚਿਆਂ ਨੂੰ ਉਂਗਲ ਲਗਾ ਕੇ ਤੁਸੀਂ ਪੀਜ਼ਾ ਹੱਟ ਤੇ ਖੜਦੇ ਹੋ, ਹਾਂਜੀ ਪੀਜ਼ਾ ਹੱਟ ਤੇ ਖੜਦੇ ਹੋ, ਬਿਲਕੁਲ ਬਰਗਰ ਹੱਟ ਤੇ ਖੜਦੇ ਹੋ, ਉਸੇ ਤਰ੍ਹਾਂ ਉਂਗਲ ਲਾ ਕੇ ਉਹਨਾਂ ਨੂੰ ਇੱਥੇ ਵੀ ਲਿਆਓ, ਉਹਨਾਂ ਨੂੰ ਇਹ ਪੁਰਾਣੀ ਚੀਜ਼ ਜਿਹੜੀ ਆ ਜਿਹੜੀ ਸੀਰੀਜ਼ ਨੂੰ ਤਾਕਤ ਦੇਵੇ। ਇਹ ਵੀ ਅੱਜ ਦੀ ਡੇਟ ਦੇ ਨਾ ਬੱਚੇ ਜਿਹੜੇ ਨੇ ਇਹ ਇਹਨਾਂ ਚੀਜ਼ਾਂ ਨੂੰ ਲਾਈਕ ਨਹੀਂ ਕਰਦੇ, ਉਹਦਾ ਰੀਜ਼ਨ ਬੜੇ ਰੀਜ਼ਨ ਆ ਜਾਂਦੇ ਨੇ ਵੀ ਦੇਖੋ ਕੋਲਡ ਡਰਿੰਕਸ ਵਗੈਰਾ ਜਾਂ ਜਿੰਨੀਆਂ ਵੀ ਸਾਡੀਆਂ ਇਹ ਡਰਿੰਕਸ ਆਉਂਦੀਆਂ ਨੇ ਸੌਫਟ ਡਰਿੰਕਸ ਆਉਂਦੀਆਂ ਨੇ ਇਹ ਸਵਾਦ ਬੱਚਿਆਂ ਨੂੰ ਸ਼ੁਰੂ ਤੋਂ ਪੈ ਚੁੱਕਿਆ। ਅਤੇ ਮੈਂ ਬੜੀ ਵਾਰੀ ਵੇਖਦਾ ਵੀ ਪੇਰੈਂਟਸ ਜਾਂਦੇ ਨੇ, ਚਲੋ ਫਾਸਟ ਫੂਡ ਅਸੀਂ ਲੋਕ ਵੀ ਖਾਂਦੇ ਰਹੇ ਆਪਣੇ ਟਾਈਮ 'ਤੇ, ਬੱਚੇ ਨਾਲ ਹੁੰਦੇ ਆ ਅਤੇ ਬੱਚਿਆਂ ਨੂੰ ਨਾਲ ਹੀ ਕੋਲਡ ਡਰਿੰਕ ਦਾ ਮੂੰਹ ਲਾ ਦਿੰਦੇ, ਇਹ ਚੀਜ਼ਾਂ ਨੇ ਅੰਦਰ ਜਾ ਕੇ ਨੁਕਸਾਨ ਹੀ ਕਰਨਾ। ਅਤੇ ਇਹ ਜਿਹੜੀ ਚੀਜ਼ਾਂ ਨਾ ਇਹ ਐਜ਼ ਏ ਨੋਟ ਅ ਡਰਿੰਕ, ਇਟ ਇਜ਼ ਅ ਮੈਡੀਸਨ। ਸੋ ਇਹੋ ਜਿਹੇ ਸ਼ਰਦਾਈ ਹੋ ਗਏ, ਇਹ ਭਾਵੇਂ ਬਾਜ਼ਾਰੋਂ ਪੀਓ ਘਰੇ ਬਣਾ ਕੇ ਪੀਓ, ਬਟ ਇਹਨੂੰ ਲਵੇ ਬੰਦਾ ਜ਼ਰੂਰ। ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ। ਬਿਲਕੁਲ, ਥੈਂਕ ਯੂ ਜੀ। ਤਾਂ ਭਾਅ ਜੀ ਅਸੀਂ ਚਰਚਾ ਤੁਹਾਡਾ ਜਾਰੀ ਰੱਖਾਂਗੇ। ਤੁਹਾਡੀ ਸ਼ਰਦਾਈ ਕਾਫੀ ਗਾੜੀ ਹੈ, ਅਸੀਂ ਬਹੁਤ ਜਗ੍ਹਾ ਦੇ ਉੱਤੇ ਸ਼ਰਦਾਈ ਦੇਖੀ ਹੈ, ਇੰਨੀ ਗਾੜੀ ਨਹੀਂ ਹੁੰਦੀ, ਇਹਦਾ ਕੀ ਕਾਰਨ ਹੈ ਕਿ? ਦੇਖੋ ਕਾਰਨ ਇਹਦਾ ਕੋਈ ਨਹੀਂ, ਬਣਾਉਣ ਦਾ ਆਪਾਂ ਆਪਣਾ ਤਰੀਕਾ ਜੀ। ਅੱਛਾ ਜੀ, ਹਾਂਜੀ, ਕੋਈ ਕਿਸੇ ਦਾ ਨੋਟਾਂ ਲੁਧਿਆਣਾ, ਕਿਸੇ ਦਾ ਵੋਟਾਂ ਲੁਧਿਆਣਾ, ਸਤਿਗੁਰਾਂ ਲੁਧਿਆਣਾ ਅਤੇ ਲੋਕਾਂ ਦੀ ਸਿਹਤ ਦਾ ਲੁਧਿਆਣਾ। ਬਿਲਕੁਲ, ਤੁਸੀਂ ਵੇਖੋ ਕਿ ਨੋਟਾਂ ਵੱਲ ਅਤੇ ਕਿਸੇ ਦਾ ਵੋਟਾਂ ਵੱਲ, ਪਰ ਸਾਡੇ ਸਰਦਾਰ ਸਾਹਿਬ ਦਾ ਸਤਿਗੁਰੂ ਵੱਲ ਧਿਆਨ ਹੈ। ਔਰ ਸਭ ਤੁਹਾਡੀ ਗੱਲ ਹੈ ਕਿ ਜਿੱਥੇ ਬੈਠੇ ਨੇ ਨਾ ਸਾਹਮਣੇ ਗੁਰਦੁਆਰਾ ਬਾਬਾ ਦੀਪ ਸਿੰਘ, ਜਿੱਥੋਂ ਕਿ ਸਾਰੀ ਦੁਨੀਆ ਆਪਣੀ ਜਿਹੜੀ ਕਿ ਹਿੰਮਤ ਲੈ ਕੇ ਜਾਂਦੀ ਹੈ ਅਤੇ ਉਸ ਦੁਆਰ 'ਤੇ ਬਹਿ ਕੇ ਸਾਡੇ ਭਾਅ ਜੀ ਕੰਮ ਕਰ ਰਹੇ ਨੇ। ਤਾਂ ਭਾਅ ਜੀ ਹੁਣ ਸਮਝਾਓਗੇ ਕਿ ਇਹ ਜਿਹੜਾ ਮੈਚਿੰਗ ਹੁੰਦੀ ਹੈ ਇਹਨੂੰ ਫਿਰ ਕਿਵੇਂ ਤੁਸੀਂ ਕਨਵਰਟ ਕਰਦੇ ਹੋ ਉਹਦੇ 'ਚ? ਇਹ ਦੇਖੋ ਜੀ, ਆਹ ਮੈਚਿੰਗ ਹੋ ਰਹੀ ਆ, ਇਹ ਤੁਹਾਨੂੰ ਦਿਖਾ ਰਿਹਾ ਕਿ ਜਿਹੜਾ ਉਹ ਜਦੋਂ ਤਿਆਰ ਹੁੰਦੀ ਤਾਂ ਉਸ ਤੋਂ ਬਾਅਦ ਕੀ ਕਰਦੇ ਹੋ ਭਾਅ ਜੀ ਫਿਰ? ਇਹ ਤਿਆਰ ਹੋਣ ਤੋਂ ਬਾਅਦ ਇਹ ਇੱਥੇ ਆ ਗਈ ਆ, ਦੇਖੋ। ਅੱਛਾ ਜੀ, ਇਹ ਆ ਗਈ ਆ, ਇਸੇ ਤਰ੍ਹਾਂ ਫਿਰ ਇਹ ਅਜੇ ਆ ਦੇਖੋ, ਜਿਵੇਂ ਪੁਰਾਣੇ ਲੋਕ ਇਹਨੂੰ ਛੈਣਾ ਕਿਹਾ ਜਾਂਦਾ। ਅੱਛਾ ਜੀ, ਇਹ ਛੈਣਾ ਲੱਗ ਰਿਹਾ, ਇਸੇ ਤਰ੍ਹਾਂ ਹੀ ਇਹਨੂੰ ਛੈਣਾ ਲਗਾ ਕੇ ਤੇ ਇਹ ਤਿਆਰ ਹੁੰਦੀ ਹੈ ਤੇ ਇਹ ਮੁੜ ਕੇ ਤਿਆਰ ਤੁਹਾਡੇ ਸੇਵਨ ਵਾਸਤੇ ਆ ਜਾਂਦੀ ਜੀ। ਬਿਲਕੁਲ ਪਿਓਰ, ਬਿਲਕੁਲ ਬਿਲਕੁਲ ਪਿਓਰ ਹੈ ਜੀ। ਆ ਵੇਖੋ ਇਹਦੇ ਵਿੱਚ ਕੋਈ ਗੱਲ ਨਹੀਂ, ਭਾਵੇਂ ਜਿੱਦਾਂ ਮਰਜ਼ੀ ਤੁਸੀਂ ਪੀਓ, ਕੋਈ ਗੱਲ ਹੀ ਨਹੀਂ। ਅੱਛਾ ਜੀ, ਤਾਂ ਸਰੀਰ ਨੂੰ ਠੰਡਾ ਰੱਖਦੀ ਹੈ? ਸਰੀਰ ਨੂੰ ਤਾਕਤਵਰ ਰੱਖਦੀ ਹੈ ਤੇ ਠੰਡਾ ਰੱਖਦੀ ਹੈ। ਪਰ ਤਾਕਤ ਤੇ ਠੰਡਾ ਤੇ ਦੋਵੇਂ ਚੀਜ਼ਾਂ ਵੱਖਰੀਆਂ ਵੱਖਰੀਆਂ ਹੋ ਗਈਆਂ। ਤਾਕਤ ਤੇ ਜੋਸ਼ ਲਿਆਂਦਾ ਤੇ ਤੁਸੀਂ ਕਹਿੰਦੇ ਨਾ ਠੰਡਾ ਵੀ ਰੱਖਦੀ ਹੈ, ਘਿਓ ਠੰਡਾ ਹੋਵੇ ਹਾਂਜੀ ਤੇ ਕੀ ਕਰਦਾ? ਜੰਮ ਜਾਂਦਾ, ਜੰਮ ਜਾਂਦਾ, ਠੀਕ ਹੈ। ਪਰ ਇਹਦੇ ਵਿੱਚ ਬਦਾਮ ਨੇ, ਇਹਦੀ ਤਸੀਰ ਹੀ ਇਹੋ ਜਿਹੀ ਹੈ, ਸਰੀਰ ਨੂੰ ਤਾਕਤ ਵੀ ਦਿੰਦੀ ਹੈ ਜੀ। ਬਿਲਕੁਲ, ਤੁਸੀਂ ਕਰਕੇ ਹੀ ਕਹਿੰਦੇ ਤਾਂ ਬਿਲਕੁਲ। ਤੁਸੀਂ ਦੇਖੋ ਸਾਹਮਣੇ ਇੱਕ ਛੋਟਾ ਜਿਹਾ ਬੋਰਡ ਵੀ ਲੱਗਾ ਤਾਂ ਉਹ ਵੀ ਤੁਹਾਨੂੰ ਪੜ੍ਹਾ ਦਿੰਦੇ ਹਾਂ। ਸ਼ਰਦਾਈ ਦੇ ਫਾਇਦੇ, ਸਭ ਤੋਂ ਪਹਿਲਾਂ ਤਾਂ ਚਿੰਤਾ ਰੋਗ ਦੂਰ ਕਰਦਾ, ਜਿਹਨੂੰ ਅਸੀਂ ਅੱਜ ਦੇ ਜ਼ਮਾਨੇ ਦਾ ਡਿਪਰੈਸ਼ਨ ਕਹਿੰਦੇ। ਤਾਕਤ ਡਿਪਰੈਸ਼ਨ ਵਾਲੇ ਪੇਸ਼ੈਂਟ ਵਾਸਤੇ ਬਹੁਤ ਅੱਛੀ ਹੈ, ਕਿਉਂਕਿ ਇਹ ਦਿਮਾਗੀ ਦਿਮਾਗ ਨੂੰ ਤਾਕਤ ਬਹੁਤ ਦਿੰਦੀ ਹੈ। ਦੂਸਰਾ ਜਿਵੇਂ ਲਿਖਿਆ ਗਿਆ, ਤਾਕਤ ਵਧਾਵੇ ਤੇ ਕਮਜ਼ੋਰੀ ਹਟਾਵੇ। ਜਦੋਂ ਤਾਕਤ ਵਧ ਹੀ ਗਈ ਤੇ ਕਮਜ਼ੋਰੀ ਹਟਣੀ ਹਟਣੀ ਆ। ਤੇ ਠੰਡ ਜਿਹੜੀ ਹੈ ਜਿਗਰ ਦੇ ਵਿੱਚ, ਇਹ ਠੰਡ ਦੇ ਵਿੱਚ ਪਾ ਦਿੰਦੀ ਹੈ ਤਾਂ ਬਿਲਕੁਲ, ਜਿਗਰ ਦੀ ਗਰਮੀ ਵੀ ਬਾਹਰ ਕੱਢ ਦਿੰਦੀ ਹੈ। ਮਰਦਾਨਾ ਤੇ ਜਨਾਨਾ ਰੋਗਾਂ ਨੂੰ ਵੀ ਇਹ ਬਹੁਤ ਅੱਛੀ ਤਾਂ ਬਿਲਕੁਲ। ਤੁਸੀਂ ਦੇਖੋ ਕਿ ਫਰੈਸ਼ ਸ਼ਰਦਾਈ, ਬਿਲਕੁਲ ਫਰੈਸ਼ ਸ਼ਰਦਾਈ ਜਿਹੜੀ ਹੈ ਉਹ ਅੱਜ ਤੁਹਾਨੂੰ ਦਿਖਾ ਰਹੇ ਹਾਂ। ਉਹ ਸਰਦਾਰ ਸਾਹਿਬ ਕੋਲ ਪੁੱਛਦੇ ਹਾਂ ਕਿ ਇੱਕ ਗਲਾਸ ਜਿਹੜਾ ਤਿਆਰ ਕਰਦੇ ਨੇ ਔਰ ਕਿਵੇਂ ਵੇਚਦੇ ਹੋ? ਅਤੇ ਸਰਦਾਰ ਸਾਹਿਬ ਇਹ ਫਿਰ ਹੁਣ ਤਿਆਰੀ ਫਿਰ ਪੂਰੀ ਹੈ ਜੀ? ਪੂਰੀ ਫੁੱਲ ਤਿਆਰੀ ਹੈ ਜੀ, ਫੁੱਲ ਤਿਆਰੀ ਹੈ। ਇਹ ਲਓ ਜੀ, ਇਹ ਉੱਥੋਂ ਨਿਕਲ ਕੇ ਇੱਧਰ ਆ ਗਈ। ਅੱਛਾ ਜੀ, ਇਹ ਤੁਹਾਡੇ ਵਾਸਤੇ ਆ ਗਈ ਆ, ਇਹ ਤੁਸੀਂ ਪੀ ਕੇ ਦੱਸੋ ਲੋਕਾਂ ਨੂੰ ਕਿ ਹਾਂ ਵੀ ਕਿਸ ਤਰ੍ਹਾਂ ਦੀ ਹੈ। ਜੇ ਤੁਹਾਨੂੰ ਚੰਗੀ ਲੱਗੇਗੀ ਤਾਂ ਤੁਸੀਂ ਲੋਕਾਂ ਨੂੰ ਕਹੋਗੇ ਨਾ। ਬਿਲਕੁਲ, ਹਾਂ ਜੀ ਪੀਓ। ਅੱਛਾ ਸਰਦਾਰ ਜੀ, ਗੱਡੀਆਂ ਜਾਂਦੇ ਲੋਕ ਪੀਣ ਹੁਣ? ਹਾਂਜੀ ਹਾਂਜੀ ਹਾਂਜੀ, ਹੁਣ ਤਾਂ ਗੱਡੀਆਂ ਜਾਂਦੇ ਆ, ਡਾਕਟਰ ਆਉਂਦੇ ਆ, ਪੁਲਿਸ ਬਹੁਤ ਆਉਂਦੀ ਆ, ਪੁਲਿਸ ਮੁਲਾਜ਼ਮ ਬਹੁਤ ਆਉਂਦੇ ਆ। ਅੱਛਾ, ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੁੰਦੀ ਆ ਵੀ ਆਓ ਜੀ ਜੀ ਸਦਕੇ। ਜੀ ਸਰ, ਪਰ ਥੈਂਕ ਯੂ ਤੁਹਾਡਾ ਕਿ ਤੁਸੀਂ ਸਾਨੂੰ ਆਪਣੇ ਨਾ ਪੂਰੇ ਵਿਰਸੇ ਨਾਲ ਜੋੜ ਰਹੇ ਹੋ। ਥੈਂਕ ਯੂ ਭਾਜੀ, ਥੈਂਕ ਯੂ ਸੋ ਮਚ ਜੀ। ਤਾਂ ਤੁਸੀਂ ਇਹ ਲੋਕੇਸ਼ਨ ਹੈ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਉਹਦੇ ਬਿਲਕੁਲ ਸਾਹਮਣੇ ਜਿਹੜਾ ਹੈ ਬਾਗ ਦੇ ਬਾਹਰ ਸਾਡੇ ਸਰਦਾਰ ਸਾਹਿਬ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕਿਸੇ ਟਾਈਮ 'ਤੇ ਡਾਕਟਰ ਵੀ ਰਹੇ ਨੇ। ਔਰ ਅੱਜ ਇਸ ਕੋਲਡ ਡਰਿੰਕ ਜਿਹੜੀ ਹੈ, ਦੇਸੀ ਕੋਲਡ ਡਰਿੰਕ ਜਿਹਨੂੰ ਅਸੀਂ ਆਪਣੇ ਪੰਜਾਬ ਦਾ ਸੌਫਟ ਡਰਿੰਕ ਕਹਿੰਦੇ ਹਾਂ, ਪੰਜਾਬ ਦੀ ਤਾਕਤ ਦੀ ਜਿਹੜੀ ਹੈ ਸ਼ਰਦਾਈ ਜਿਹੜੀ ਹੈ ਪੰਜਾਬ ਦੇ ਵਿੱਚ, ਜਿਸ ਕਰਕੇ ਪੰਜਾਬ ਆਪਣੀ ਭਲਵਾਨੀ ਕਰਕੇ ਜਾਣਿਆ ਜਾਂਦਾ ਸੀ, ਤਾਂ ਉਹ ਇਹਨਾਂ ਨੇ ਦਿੱਤੀ ਹੈ। ਸਭ ਤੋਂ ਪਹਿਲੇ ਇਹਨਾਂ ਦਾ ਥੈਂਕ ਯੂ ਵੈਰੀ ਮੱਚ। ਔਰ ਸਭ ਤੋਂ ਵੱਡੀ ਗੱਲ ਹੈ, ਇਹਦਾ ਪ੍ਰਾਈਜ਼ ਵੀ ਕੀ ਰੱਖਿਆ ਭਾਅ ਜੀ? ਇਹਦਾ ਪ੍ਰਾਈਜ਼ ਜਿਹੜਾ ਸਰ 50 ਰੁਪਏ ਰੱਖਿਆ ਜੀ। ਅੱਛਾ ਜੀ, 50 ਰੁਪਏ ਵਿੱਚ ਜਿਹੜਾ ਮਰਜ਼ੀ ਆ ਕੇ ਪੀ ਸਕਦਾ ਹੈ। 50 ਰੁਪਏ? ਹਾਂਜੀ ਹਾਂਜੀ। ਅਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੇ ਹੋ? ਇਹ ਸਵੇਰੇ 7 ਤੋਂ 7 ਵਜੇ ਤੱਕ ਹੈ। 7 ਤੋਂ 7, 12 ਘੰਟੇ ਦਾ ਟਾਈਮ ਜੇ, ਤਾਂ ਵੇਖ ਲਓ ਇਹ ਮੇਰੇ ਹੱਥ ਦੇ ਵਿੱਚ ਜੇ ਟੌਪ ਦਾ ਗਲਾਸ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਸਾਡੇ ਅੰਦਰ ਤਾਕਤ ਵਧਾਊਗਾ, ਤਾਂ ਜ਼ਰੂਰ ਦਵਾਈਆਂ ਤੋਂ ਮੁਕਤੀ ਚਾਹੁੰਦੇ ਹੋ ਤਾਂ ਜ਼ਰੂਰ ਉਹਨਾਂ
ये बच्चे की ताकत आएगी और खास तौर पर जो बच्चों के उत्ते अजकल एक सोशल मीडिया कह लिए या होर चीज़ों का दबाव पै रहा उतो जरूर मुक्ति मिलेगी दिमाग की शांति मिलेगी और खास करके भलवाना की कोल्ड ड्रिंक जी जरूर मिलेगी तो जरूर इन्हों सपोर्ट करो और पंजाब के इस तरह के होर भी जो लोग ने जो इस तरह का काम करते हैं उन्होंने सपोर्ट करने वास्ते जरूर अगे आओ। कैमरामैन अर्श के नाल सुमित खन्ना ग्रेट पंजाब टीवी अमृतसर।